बहुत माण महसूस हो रहा अपने आप से अपने घरदियों से सारों व्डा तो अपने मैं घर वाले जिन्होंने मेरे इस डिसीजन से मैं पूरा सपोर्ट किया। किसी ने मेरे मैं सारे कहते जा पुत्र फुल सपोर्ट है जो करना कर ल। बहुत बड़े ने और जो सुपने है मेरे बहुत बड़े ने कि मेरा बेटा मतलब कि बहुत बड़ी मतलब जिस तरह कहते ना कि एक अहदे ते मतलब मैं देखना चाहती हूँ। मैं तो उन्होंने यही गल कहनी चाहना जो तुहाडा ड्रीम है जो भी तुहाडा ड्रीम है ना खड़े रहो पिछे पै जाओ टुट के जान ना दो जो लगता है जो होंगे उन्हें पूरा करो अपना ड्रीम। हाँ जी मैं बहुत वधिया लग रहा मैं बहुत प्राउड महसूस है। हाँ जी अपने बेटे ते जी जी बहुत वधिया और बहुत अच्छा फील हो रहा है। देश विदेश च कई पंजाबी नौजवान बड़ियां मल्लां मार रहे ने ते अपने मापिया का नाम रोशन कर रहे ने। होशियारपुर च दसूहा दे पिंड उच्ची बसी दा सिमरजीत सिंह भी पिछले समय दौरान अमरीकी फौज दे विच भर्ती होया। फौज भर्ती होने तो बाद अजो पहली बार अपने जद्दी पिंड पहुंचया तां परिवार दे नाल नाल पिंड वालिया ने ढोल दे डगे ते भंगड़े पा के सिमरजीत सिंह दा धूमधाम दे नाल स्वागत किया। रूबरू हुंदिया सिमरजीत सिंह ने दस्या कि वह बाकी लोगों नालों कुछ वखरा करना चाहता सी जिस लई उसनों सख्त मेहनत करनी पई है ते उस तो बाद वह अमरीकी फौज दे विच भर्ती होया है। स्वागत कीता किहो जिहा महसूस हो रहा तुहानूं? भाई बहुत माण महसूस हो रहा अपने आप से अपने घरदियों से सारों वड्डा तो अपने मैं घर वाले जिन्होंने मेरे इस डिसीजन से मैनू पूरा सपोर्ट किया। किसी ने भी मैनू सारे कहते जा पुत्र फुल सपोर्ट है जो करना कर ल। तो फिर मैं हूँ उन्होंने उम्मीदा से खड़ा रहा खरा उतरिया तो हूँ मान हो रहा अपने आप से उत्थे भाई बड़ा कह तो नहीं सकते उत्थे बड़े वधिया ही होंगे उत्थे मिक्सचर हो गया ना उत्थे उत्थे प्राउड ही होंगे एक हिसाब का तो क्योंकि उत्थे कल्ला सिख हाँ तो बड़ा वखरा जहा लगता है माण हों अपने आप से कल्ला ही बंदा तो उत्थे एक कार चलो मैं गल ही सुना दिना तुहानू तो उत्थे साडी ना अपने ट्रेनिंग दे विच ना रोल कॉल हुंदी है सारयां दी तो उन्हें ना सारयां दे नाम लै लिए तो मेरा नाम नहीं लिया उन्हें तो मैं हाथ खड़ा करके पुछया मैं मेरा नाम क्यों नहीं लिया तू उन्हें कहा कहिंदा तेरा नाम लै के करना की मैं कहिंदा तू हजारां दे विच खड़ा हो जाए तो मैं पता लग जाना दूरों पता लग जाना तू वह जान लिया कहिंदा मैं तेरा नाम लैण दी लोड़ ही नहीं है। जॉर्जिया फिर मेरी जो 6 महीने की ट्रेनिंग खत्म होने बाद राइट ना मैं फोर्ट ड्रम दे विच न्यूयॉर्क दे विच हैगा उत्थे मेरी पोस्टिंग है न्यूयॉर्क दे विच। इस समय तुहाडी केड़ी पोस्ट है? अपने न्यूयॉर्क फोर्ट ड्रम। काफ़ी जिहड़े बच्चे हुण विदेशां नूं जाण दा मूव भी कर रहे जां उत्थे गए भी आ उन्हां नूं की कहना चाहोगे? मैं तो उत्थे उन्हां नूं यही गल कहनी चाहना जो तुहाडा ड्रीम है जो भी तुहाडा ड्रीम है ना खड़े रहो पिछे पै जाओ टुट के जान ना दो जो लगता है जो होंगे उन्हें पूरा करो अपना ड्रीम। काफ़ी लोगों के है कि ट्रक चला लेंगे पंजाबी जा
ਢਾਬੇ ਖੋਲ੍ਹ ਸਕਦੇ ਆ। ਤੁਸੀਂ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਆ, ਬਾਕੀਆਂ ਨੌਜਵਾਨਾਂ ਨੂੰ ਕੀ ਸੰਦੇਸ਼ ਆ ਜੋ ਉੱਥੇ ਵੀ ਰਹਿੰਦੇ ਨੇ ਵਿਦੇਸ਼ ਵਿੱਚ, ਉਹਨਾਂ ਨੂੰ ਵੀ ਤੁਹਾਡਾ ਕੀ ਸੰਦੇਸ਼ ਹੈ? ਬਾਕੀ ਉਹਨਾਂ ਸਾਰਿਆਂ ਨੂੰ ਮੇਰਾ ਇਹ ਸੰਦੇਸ਼ ਹੈ, ਜਦੋਂ ਕਈ ਹੁੰਦੇ ਆਪਣੇ ਨੌਜਵਾਨ ਜਿਹੜੇ ਦੋ ਨੰਬਰ 'ਚ ਜਾਂਦੇ ਆ, ਉਹਨਾਂ ਕੋਲ ਫਿਰ ਆਪਣੇ ਫੈਸਿਲਿਟੀਆਂ ਨਹੀਂ ਹੁੰਦੀਆਂ ਇੰਨੀਆਂ, ਉਹਨਾਂ ਨੂੰ ਫਿਰ ਆਖਿਰਕਾਰ 'ਚ ਪੈਸੇ ਕਮਾਉਣੇ ਹੁੰਦੇ, ਘਰਦਿਆਂ ਦਾ ਕਰਜ਼ਾ ਲਾਉਣਾ ਹੁੰਦਾ, ਅਤੇ ਉਹਨਾਂ ਨੂੰ ਤਾਂ ਮੈਂ ਇਹੀ ਕਹਾਂਗਾ ਤੁਸੀਂ ਕੁਛ ਆਪਣਾ ਵੱਖਰਾ ਕਰਨ ਦੀ ਟਰਾਈ ਕਰੋ। ਇੱਕ ਵਾਰੀ ਤੁਸੀਂ ਟਰੱਕ ਚਲਾ ਲਿਆ ਅਤੇ, ਕਿਉਂਕਿ ਇੱਕ ਗੱਲ ਦੇਖੀ ਆ, ਤੁਸੀਂ ਟਰੱਕ ਜ਼ਿਆਦਾ ਕਿੰਨੇ ਕੁ ਕਿੰਨਾ ਵੱਧ ਤੋਂ ਵੱਧ 5 ਸਾਲ ਚਲਾ ਲਓਗੇ, ਉਸ ਤੋਂ ਬਾਅਦ ਕੀ ਕਰੋਗੇ? ਅਤੇ ਉੱਥੇ ਮੈਂ ਕਹਿਣਾ ਚਾਹੁੰਦਾ ਆਪਣੇ, ਜਦੋਂ ਇੱਕ ਵਾਰੀ ਤੁਸੀਂ ਪੈਸੇ ਕਮਾ ਲਏ, ਤੁਹਾਡਾ ਕਰਜ਼ਾ ਲੱਥ ਗਿਆ, ਤੁਹਾਡੀ ਸਿਹਤ ਤੋਂ ਕੁਛ ਹੈ ਨਹੀਂ, ਟੈਨਸ਼ਨ ਨਹੀਂ ਆ ਰਿਹਾ ਇੰਨਾ, ਅਤੇ ਤੁਸੀਂ ਕੁਛ ਵੱਖਰਾ ਕਰਨ ਦੀ ਟਰਾਈ ਕਰੋ। ਕਮ ਸੇ ਕਮ ਕੋਸ਼ਿਸ਼ ਤਾਂ ਕਰ ਸਕਦੇ ਹੋ ਨਾ, ਕੋਸ਼ਿਸ਼ ਤਾਂ ਕਰਨ ਦਾ ਤਿਉਹਾਰ ਹੈ ਨਹੀਂ ਹੈ, ਕੋਸ਼ਿਸ਼ ਕਰੋ ਕਮ ਸੇ ਕਮ ਵੱਖਰਾ ਕਰਨ ਦੀ, ਆਪਣੇ ਨਾਮ ਰੋਸ਼ਨ ਕਰਨ ਦੀ, ਜਿਹੜੇ ਲੋਕ ਵੀ ਕਹਿਣ ਹਾਂ ਜੀ ਸਿੱਖ ਆ। ਸਿਮਰਨਜੀਤ ਦੀ ਮਾਤਾ ਨੇ ਆਪਣੇ ਪੁੱਤ 'ਤੇ ਮਾਣ ਮਹਿਸੂਸ ਕਰਦਿਆਂ ਕਿਹਾ ਕਿ ਉਹ ਉਸਨੂੰ ਇਸ ਤੋਂ ਵੀ ਉੱਚੇ ਅਹੁਦੇ 'ਤੇ ਦੇਖਣਾ ਚਾਹੁੰਦੀ ਹੈ। ਜਿਹੜਾ ਬੇਟਾ ਵਾਪਸ ਆਇਆ ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ? ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਭਾਅ ਜੀ। ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ, ਮੈਨੂੰ ਬਹੁਤ ਪ੍ਰਾਊਡ ਮਹਿਸੂਸ ਹੈ ਹਾਂਜੀ ਆਪਣੇ ਬੇਟੇ 'ਤੇ। ਜੀ ਜੀ, ਬਹੁਤ ਵਧੀਆ ਔਰ ਬਹੁਤ ਅੱਛਾ ਫੀਲ ਹੋ ਰਿਹਾ ਹੈਗਾ। ਜਿਵੇਂ ਸਫ਼ਰ ਕਿਹੋ ਜਿਹਾ ਰਿਹਾ, ਜਿਹੜੀ ਇੰਨਾ ਉੱਥੇ ਜਾ ਕੇ ਇੱਥੇ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਜਿਹੜਾ ਉਹ ਆਰਮੀ 'ਚ ਭਰਤੀ ਹੈ, ਸਫ਼ਰ ਕਿਹੋ ਜਿਹਾ ਰਿਹਾ? ਜੀ, ਸਫ਼ਰ ਭਾਅ ਜੀ ਬਹੁਤ ਮਤਲਬ ਸੰਘਰਸ਼ ਵਾਲਾ ਸੀਗਾ, ਕਿਉਂਕਿ ਮਤਲਬ ਤੁਹਾਨੂੰ ਪਤਾ ਹੀ ਹੈ ਕਿ ਅਮੈਰੀਕਾ ਦੇ ਵਿੱਚ ਜਾ ਕੇ ਸੈਟਲ ਹੋਣਾ ਔਰ ਬਹੁਤ ਸਾਡਾ ਲਾਈਫ ਜਿਹੜਾ ਪੀਰੀਅਡ ਹੈ ਬਹੁਤ ਜ਼ਿਆਦਾ ਟਫ ਸੀਗਾ, ਬਟ ਫਿਰ ਵੀ ਉਹਨੇ ਮਤਲਬ ਟਫ ਪੀਰੀਅਡ ਨੇ ਸਾਡਾ ਰੰਗ ਲਿਆਂਦਾ ਔਰ ਸਾਡੇ ਬੱਚਿਆਂ ਨੇ ਸਾਡਾ ਮਾਨ ਵਧਾਇਆ, ਅਤੇ ਮੈਨੂੰ ਬਹੁਤ ਖੁਸ਼ੀ ਹੈ। ਮੈਂ ਇਹੋ ਚਾਹੁੰਦੀ ਹਾਂ ਕਿ ਜਿਹੜੇ ਵੀ ਬੱਚੇ ਅੱਗੇ ਜਾਣਾ ਚਾਹੁੰਦੇ ਹੈਗੇ ਆ, ਉਹ ਮਤਲਬ ਉੱਥੇ ਜਾ ਕੇ ਸਭ ਤੋਂ ਪਹਿਲਾਂ ਤਾਂ ਸਟੱਡੀ ਕਰਨ, ਔਰ ਮਤਲਬ ਜੇ ਉਹਨਾਂ ਨੂੰ ਜੋਬ ਮਿਲਦੀ ਹੈ ਤਾਂ ਜੋਬ ਵੱਲ ਬਹੁਤ ਪ੍ਰੈਫਰੈਂਸ ਦੇਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਟੋਰ ਜਾਂ ਟੈਕਸੀ ਲਾਈਨ ਵਿੱਚ ਤਾਂ ਸਾਰੇ ਹੀ ਕੰਮ ਕਰਦੇ ਨੇ, ਬਟ ਜੋ ਇੱਕ ਗਵਰਨਮੈਂਟ ਜੋਬ ਹੈ ਉਹਦੇ ਵਰਗੀ ਮਤਲਬ ਕੋਈ ਰੀਸ ਨਹੀਂ ਹੈਗੀ ਉਸ ਮਤਲਬ ਦੇਸ਼ ਦੇ ਵਿੱਚ, ਹੈ ਨਾ? ਅਤੇ ਸਾਰੇ ਹੀ ਬੱਚੇ ਜਾਣ ਔਰ ਨਸ਼ਿਆਂ ਤੋਂ ਮਤਲਬ ਰਹਿਤ ਰਹਿਣ ਸਾਰੇ ਬੱਚੇ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ। ਔਰ ਦੇਖੋ, ਮਾਂ ਪਿਓ ਬੜਾ ਹੀ ਕਸ਼ਟ ਕਰਕੇ ਔਰ ਆਪਣੀ ਸਾਰੀ ਪ੍ਰੋਪਰਟੀ ਨੂੰ ਦਾਅ 'ਤੇ ਲਾ ਕੇ ਆਪਣੇ ਬੱਚੇ ਨੂੰ, ਖਾਸ ਕਰਕੇ ਕੋਈ ਵੀ ਦੇਸ਼ ਹੋਏ, ਅਮੈਰੀਕਾ, ਕਨੇਡਾ, ਇਟਲੀ, ਕੋਈ ਵੀ ਹੋਏ, ਭੇਜਦੇ ਨੇ, ਹੈ ਨਾ? ਅਤੇ ਮੈਂ ਇਹੋ ਹੀ ਮਤਲਬ ਬੱਚਿਆਂ ਅੱਗੇ ਬੇਨਤੀ ਕਰਦੀ ਹਾਂ ਕਿ ਤੁਸੀਂ ਉੱਥੇ ਜਾਓ ਔਰ ਅੱਛੀ ਮਤਲਬ ਜੋਬ ਲਓ, ਅਤੇ ਆਪਣੇ ਮਾਂ ਪਿਓ ਦਾ ਜਿਸ ਦਾ ਸਾਡਾ ਸਾਡੇ ਬੇਟੇ ਨੇ ਨਾਮ ਰੋਸ਼ਨ ਕੀਤਾ, ਇਸ ਤਰ੍ਹਾਂ ਤੁਸੀਂ ਵੀ ਹੀ ਆਪਣੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ। ਸਿਮਰਨ ਦੀ ਗੱਲ ਕੀਤੀ ਜਾਵੇ, ਅੱਗੇ ਕੀ ਭਵਿੱਖ ਦੇ ਸੁਪਨੇ ਨੇ? ਜੀ, ਸਿਮਰਨ ਦੇ ਭਵਿੱਖ ਵਿੱਚ ਭਾਅ ਜੀ ਸੁਪਨੇ ਬਹੁਤ ਵੱਡੇ ਨੇ ਔਰ ਉਹਦੇ 'ਤੇ ਜਿਹੜੇ ਸੁਪਨੇ ਹੈ ਮੇਰੇ ਬਹੁਤ ਵੱਡੇ ਨੇ ਕਿ ਮੇਰਾ ਬੇਟਾ ਮਤਲਬ ਕਿ ਬਹੁਤ ਵੱਡੀ ਮਤਲਬ ਜਿਸ ਤਰ੍ਹਾਂ ਕਹਿੰਦੇ ਨਾ ਕਿ ਇੱਕ ਅਹੁਦੇ 'ਤੇ ਮਤਲਬ ਮੈਂ ਦੇਖਣਾ ਚਾਹੁੰਦੀ ਹਾਂ। ਇਸ ਨੌਜਵਾਨ ਨੇ ਅਮਰੀਕੀ ਫੌਜ 'ਚ ਭਰਤੀ ਹੋ ਕੇ ਬਾਕੀ ਦੇ ਨੌਜਵਾਨਾਂ ਲਈ ਵੀ ਇੱਕ ਵੱਡੀ ਮਿਸਾਲ ਕਾਇਮ ਕੀਤੀ ਹੈ। ਸਿੱਖ ਨੌਜਵਾਨ ਨੇ ਬਾਕੀ ਨੌਜਵਾਨਾਂ ਨੂੰ ਵੀ ਸੁਨੇਹਾ ਲਗਾਇਆ ਕਿ ਆਪਣੇ ਸੁਪਨੇ ਪੂਰੇ ਕਰਨ ਲਈ ਦਿਨ ਰਾਤ ਮਿਹਨਤ ਕਰਨੀ ਚਾਹੀਦੀ ਹੈ ਅਤੇ ਇੱਕ ਦਿਨ ਜਿੱਤ ਹਾਸਿਲ ਜ਼ਰੂਰ ਹੁੰਦੀ ਹੈ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ, ਪੰਜਾਬੀ ਲੋਕ ਚੈਨਲ।